मौसम का की हाल है? मौसम बिगड़ रहा जी, देख लो तुसी। ਹੁਣ ਤਾਂ ਐਡਾ ਖਤਰਾ, ਕੱਲ ਸਾਡੀ ਕਣਕ ਮਸਾ ਬਚੀ, ਨਹੀਂ ਤਾਂ ਮਸ਼ੀਨ ਨੇ ਚੰਗਾੜੀ ਜੀ ਮਾਰੀ ਸੀ ਨਾ। अच्छा, ਕਣਕ ਬਰੂਦ ਬਣੀ ਪਈ ਹੈ। मौसम किवें दा है? मौसम का बदलवाई बनती है जी। चिंता हो जाती है? चिंता तो पूरी बनती जी, बहुत ज्यादा चिंता होती है। फसल तो बहुत मंडी पूरी नक्को नक भरी पई है, कोई खास प्रबंध नहीं है। मौसम तो खराब ही है जी, मीह आ गया तो पल्ली नहीं कख रहना, सब खत्म होनी कहानी। मौसम खराब जो हो गया तो मीह आ गया तो काम खराब ही होना। ਫਿਰੋਜ਼ਪੁਰ ਦੀ ਮੰਡੀ ਦੇ ਵਿੱਚ ਮੌਜੂਦ ਹੈਗੇ ਆ। ਕਿਸਾਨ ਆਪਣੀ ਫਸਲ ਦੀ ਕਟਾਈ ਕਰਕੇ ਮੰਡੀ ਦੇ ਵਿੱਚ ਲੈ ਕੇ ਆ ਰਹੇ ਹੈਗੇ। ਕਣਕ ਦੀ ਫਸਲ ਹੈ ਤਾਂ ਇਸ ਟਾਈਮ ਮੰਡੀ ਪੂਰੀ ਭਰੀ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ ਕਿ ਤੁਸੀਂ ਦੇਖ ਸਕਦੇ ਹੋ। ਦੂਰ ਤੱਕ ਨਜ਼ਰ ਮਾਰੀਏ ਤਾਂ ਬੋਰੀਆਂ ਦੇ ਅੰਬਾਰ ਲੱਗੇ ਹੋਏ ਨੇ। ਫਸਲ ਜਿਹੜੀ ਕਿਸਾਨ ਹੈ ਉਹ ਲੈ ਕੇ ਆਏ ਹੋਏ ਆ ਔਰ ਉਹ ਥਾਂ ਜਿਹੜੀ ਹੈ ਪੂਰੀ ਭਰੀ ਹੋਈ ਹੈ। ਕਿਤੇ ਕਿਤੇ ਜਿਹੜੀ ਥਾਂ ਹੈ ਉਹ ਖਾਲੀ ਹੈਗੀ ਹੈ, ਨਹੀਂ ਤਾਂ ਸਾਰੀ ਥਾਂ ਜਿਹੜੀ ਭਰੀ ਹੋਈ ਹੈ ਔਰ ਫਸਲ ਬੋਰੀਆਂ ਦੇ ਵਿੱਚ ਭਰੀ ਜਾ ਰਹੀ ਹੈਗੀ ਹੈ। ਲਿਫਟਿੰਗ ਦੀ ਦਿੱਕਤ ਜਿਹੜੀ ਹੈ ਉਹ ਦੱਸ ਰਹੇ ਹੈਗੇ ਕਿ ਲਿਫਟਿੰਗ ਦੀ ਦਿੱਕਤ ਹੈ ਉਹ ਆ ਰਹੀ ਹੈਗੀ ਹੈ, ਕਿ ਲਿਫਟਿੰਗ ਦੇ ਵਿੱਚ ਤੇਜ਼ੀ ਆਣੀ ਚਾਹੀਦੀ ਹੈਗੀ ਹੈ। ਤਾਂ ਕਿਸਾਨ ਇਸ ਚੀਜ਼ ਨੂੰ ਲੈ ਕੇ ਪਰੇਸ਼ਾਨ ਹੈ ਤੇ ਮੌਸਮ ਵੀ ਜਿਹੜਾ ਖਰਾਬ ਹੋ ਜਾਂਦਾ ਹੈ, ਜਿੰਦੇ ਕਰਕੇ ਕਿਸਾਨਾਂ ਨੂੰ ਪਰੇਸ਼ਾਨੀ ਹੋ ਜਾਂਦੀ ਹੈ। ਸਾਡੇ ਨਾਲ ਇੱਥੇ ਮੌਜੂਦ ਹੈਗੇ, ਗੱਲਬਾਤ ਕਰਦੇ ਹਾਂ ਜੀ। ਕੀ ਨਾਮ ਹੈ ਜੀ ਤੁਹਾਡਾ? ਦਲਜੀਤ ਸਿੰਘ ਹੈ ਜੀ। ਕਿਹੜਾ ਪਿੰਡ ਹੈ? ਅਰਮਾਨਪੁਰਾ ਜੀ। ਅੱਛਾ, ਲਿਫਟਿੰਗ ਦੇ ਵਿੱਚ ਲਿਫਟਿੰਗ ਕਿਵੇਂ ਦੀ ਹੋ ਰਹੀ ਹੈ? ਲਿਫਟਿੰਗ ਦੀ ਹੋ ਰਹੀ ਹੈ ਜੀ। ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ ਜਦੋਂ ਤੇਜ਼ੀ ਨਾ ਹੋਵੇ, ਉੱਤੋਂ ਮੌਸਮ ਵੀ ਸਾਥ ਨਾ ਦੇਵੇ? ਇਸ ਤਰ੍ਹਾਂ ਜੀ, ਹੁਣ ਜਿਵੇਂ ਅਸੀਂ ਉਹ ਕਣਕ ਸਿੱਟੀ ਬੈਠੇ ਆ ਨਾ, ਖੁੱਲੇ ਅਸਮਾਨ 'ਚ। ਹਾਂ, ਬੋਰੀਆਂ ਚੱਕੀਆਂ ਜਾਣ ਜਰਾ ਛੇਤੀ ਹੋ ਜਾਂਦੀ। ਹੁਣ ਉਹ ਜਗ੍ਹਾ ਤੰਗ ਹੈ, ਅੱਛਾ, ਤੁਹਾਡੇ ਸਾਹਮਣੇ ਦੇਖ ਲਓ। ਹਾਂ। ਤੋਂ ਬਾਅਦ ਇੱਧਰ ਉੱਧਰ ਕਰਕੇ ਭਰਾਂਗੇ। ਮੌਸਮ ਦਾ ਕੀ ਹਾਲ ਹੈ? ਮੌਸਮ ਵਿਗੜ ਰਿਹਾ ਜੀ, ਦੇਖ ਲਓ ਤੁਸੀਂ। ਕਿੰਨੀ ਕੁ ਚਿੰਤਾ ਵੱਧ ਜਾਂਦੀ ਹੈ ਜਦੋਂ ਮੌਸਮ ਖਰਾਬ ਹੁੰਦਾ ਹੈ? ਚਿੰਤਾ ਸਾਡੀ ਵੱਧਦੀ, ਜ਼ਿਮੀਂਦਾਰ ਦੀ ਜਦ ਤੱਕ ਤੋਲਣਾ ਜਾਏ, ਪਰਚੀ ਨਾ ਮਿਲ ਜਾਏ ਸਾਨੂੰ ਆੜ੍ਹਤੀਏ ਦੀ ਦਿੱਕਤ ਹੀ ਦਿੱਕਤ ਆ। ਤੇ ਹੁਣ ਤੁਸੀਂ ਫਸਲ ਲੈ ਕੇ ਆਏ ਹੋ, ਹਾਂਜੀ ਪੱਖਾ ਲੱਗਾ ਹੋਇਆ? ਹਾਂਜੀ, ਉਹ ਲੱਗ ਰਹੇ ਪੱਕੇ। ਹਲੇ ਵੀ ਮੋਇਸਚਰ ਆ ਰਿਹਾ ਫਸਲ ਦੇ ਵਿੱਚ? ਨਹੀਂ ਜੀ, ਹੁਣ ਮੋਇਸਚਰ ਦਾ ਖਤਮ ਹੋ ਗਿਆ ਜੀ। ਹੁਣ ਤਾਂ ਐਡਾ ਖਤਰਾ, ਕੱਲ ਸਾਡੀ ਕਣਕ ਮਸਾ ਬਚੀ, ਨਹੀਂ ਤਾਂ ਮਸ਼ੀਨ ਨੇ ਚੰਗਾੜੀ ਜੀ ਮਾਰੀ ਸੀ ਨਾ। ਅੱਛਾ, ਕਣਕ ਬਰੂਦ ਬਣੀ ਪਈ ਹੈ। ਬਰੂਦ ਬਣੀ? ਹਾਂ, ਕਣਕ ਕਿੱਲਿਆਂ ਦੇ ਸਾਰੀ ਹਾਂਜੀ ਸੁੱਕੀ ਪਈ ਹੈ। ਹਾਂਜੀ, ਮੰਡੀ ਪੂਰੀ ਭਰੀ ਪਈ ਹੈ? ਮੰਡੀ ਫੁੱਲ ਭਰੀ ਪਈ ਆ, ਦੇਖ ਲਓ ਤੁਸੀਂ। ਲਿਫਟਿੰਗ ਦੀ ਦਿੱਕਤ ਆ ਰਹੀ ਹੈ? ਹਾਂਜੀ ਹਾਂਜੀ, ਲਿਫਟਿੰਗ ਦੀ ਆ ਜਾਂਦੀ। ਇਹ ਤਾਂ ਕਹਿੰਦੇ ਸੀ ਕਿਸਾਨਾਂ ਨੂੰ ਕੋਈ ਦਿੱਕਤ ਨਹੀਂ ਆਣ ਦਿੱਤੀ ਜਾਊਗੀ। ਕਿਸਾਨਾਂ ਨੂੰ ਇਸ ਤਰ੍ਹਾਂ ਜੀ, ਸਾਨੂੰ ਇਹ ਤੋਲੀ ਜਾ ਰਹੇ ਨੇ, ਦਿੱਕਤ ਇਸ ਤਰ੍ਹਾਂ ਨਹੀਂ ਆ ਰਹੀ। ਬਾਕੀ ਜਗ੍ਹਾ ਜੁਗਾ ਦੀ ਤਾਂ ਹੈ। ਜਗ੍ਹਾ ਦੀ ਹੈਗੀ ਆ, ਲਿਫਟਿੰਗ ਦੀ ਦਿੱਕਤ ਹੈਗੀ ਆ। ਹੋਰ ਤਸਵੀਰ ਤੁਹਾਨੂੰ ਦਿਖਾਣੇ ਹੈਗੇ ਆ, ਹੋਰ ਕਿਸਾਨ ਵੀ ਮੌਜੂਦ ਹੈਗੇ ਆ, ਗੱਲਬਾਤ ਕਰਾਂਗੇ ਕਿਵੇਂ ਦੇਖਦੇ ਹੈਗੇ ਆ ਕਿਸਾਨ ਮੰਡੀਆਂ ਦੇ ਵਿੱਚ ਆਏ ਹੋਏ ਆ। ਫਸਲ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਫਸਲ ਲੈ ਕੇ ਆਏ ਹੋਏ ਨੇ ਤਾਂ ਪਹੁੰਚੇ ਹੈਗੇ ਆ। ਹੋਰ ਗੱਲਬਾਤ ਕਰਦੇ, ਸਾਡੇ ਨਾਲ ਕਿਸਾਨ ਮੌਜੂਦ ਹੈ। ਕੀ ਨਾਮ ਹੈ ਜੀ ਤੁਹਾਡਾ? ਲਖਬੀਰ ਸਿੰਘ ਜੀ। ਕਿਹੜੇ ਪਿੰਡ ਤੋਂ? ਪਿੰਡ ਦੁਲਚੀ ਕੇ। ਦੁਲਚੀ ਕੇ। ਕਿੰਨੇ ਕਿੱਲੇ ਪੈਲੀ ਹੈ ਜੀ ਆਪਣੀ? ਬਾੜੀ ਅਸੀਂ ਠੇਕੇ ਤੇ ਲੈ ਲਈ। ਅੱਛਾ, ਠੇਕੇ ਤੇ। ਕਣਕ ਦੀ ਫਸਲ ਕੀ? ਹਾਂ, ਇਹ ਤਾਂ ਸਾਡੀ ਕਣਕ। ਅੱਛਾ, ਖੁੱਲੇ ਅਸਮਾਨ 'ਚ ਪਈ ਹੋਈ ਹੈ? ਹਾਂ, ਉਧਰ ਪਈ। ਮੌਸਮ ਦੇ ਕੀ ਹਾਲਾਤ ਹੈਗੇ ਆ? ਮੌਸਮ ਦਾ ਹਾਲਾਤ ਇਸ ਤਰ੍ਹਾਂ ਹੀ ਇਹਦੇ ਮੀਂਹ ਕਣੀ ਦੇ ਚ ਵੇਹਣੇ ਦੇ ਹਾਲਾਤ ਮਾੜੇ ਕਰਕੇ ਚਲਾ ਕੇ ਲੈਂਦੀ ਹੈ ਜੀ। ਚਿੰਤਾ ਵੱਧ ਜਾਂਦੀ ਹੈ। ਹਾਂ ਜੀ, ਚਿੰਤਾ ਤਾਂ ਮੰਡੀ ਦੇ ਵਿੱਚ ਕੀ ਦਿੱਕਤ ਆ ਰਹੀ ਹੈ? ਜੇ ਕਿ ਵੀ ਮਾਲ ਹੁਣ ਤੋਲਣ ਤਾਂ ਤੁਲੀ ਜਾਊਗਾ, ਮਾਲ ਤਾਂ ਖੁਦ ਹੀ ਨਹੀਂ ਦਿੱਕਤ ਨਹੀਂ ਕਿ ਹੋਰ ਕੋਈ ਨਹੀਂ ਤੋਲੀ ਜਾਂਦੇ ਨੇ। ਲਿਫਟਿੰਗ ਵੀ ਨਹੀਂ ਹੋ ਰਹੀ? ਹੁੰਦੀ ਆ, ਹੁਣ ਲੱਗੇ ਕਰਨੀ। ਕਾ ਸਲੋ ਹੋ ਰਹੀ ਹੈ? ਆ ਕੀਤੀ ਜਾਂਦੇ ਨੇ ਜਿਵੇਂ ਗੱਡੀਆਂ ਆਉਂਦੀਆਂ ਤੇਜ਼ੀ ਲਿਆਣੀ ਚਾਹੀਦੀ ਹੁੰਦੀ। ਹਾਂ, ਤੇਜ਼ੀ ਪਿੱਛੇ ਦੀ ਤੁਲੇ ਜਾਵੇ ਤਾਂ ਬਿਲਕੁਲ। ਇਹ ਕਿਸਾਨ ਨੇ ਆਪਣੀ ਫਸਲ ਲੈ ਕੇ ਆਏ ਆ, ਖੁੱਲੇ ਅਸਮਾਨ ਦੇ ਥੱਲੇ ਫਸਲ ਬਈ ਹੋਈ ਹੈ। ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ ਉਸ ਪਾਸੇ, ਤਾਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਉਹ ਦਿਖਾ ਦੇਣਗੇ ਕਿ ਖੁੱਲੇ ਅਸਮਾਨ ਦੇ ਥੱਲੇ ਇੱਥੇ ਫਸਲ ਪਈ ਹੋਈ ਹੈ। ਪੱਖਾ ਲੱਗਾ ਹੋਇਆ ਪਰ ਅਸਮਾਨ ਦੇ ਵਿੱਚ ਬੱਦਲ ਛਾਏ ਹੋਏ ਆ, ਜਿੰਦੇ ਕਰਕੇ ਕਿਸਾਨਾਂ ਦੀ ਚਿੰਤਾਵਾਂ ਜਿਹੜੀਆਂ ਨੇ ਉਹ ਵੱਧ ਜਾਂਦੀਆਂ ਹੈਗੀਆਂ। ਕਿਸਾਨ ਪਰੇਸ਼ਾਨ ਹੋ ਜਾਂਦੇ ਆ ਖੁੱਲੇ ਅਸਮਾਨ ਦੇ ਥੱਲੇ ਜਦੋਂ ਫਸਲ ਪਈ ਹੁੰਦੀ ਹੈ, ਮੌਸਮ ਸਾਥ ਨਾ ਦੇਵੇ, ਹਵਾਵਾਂ ਚੱਲਦੀਆਂ ਹੈਗੀਆਂ ਨੇ, ਜੇ ਕਿਤੇ ਮੀਂਹ ਪੈ ਜਾਂਦਾ ਤਾਂ ਫਿਰ ਜਿਹੜੀ ਇੱਕ ਫਸਲ ਹੈ ਉਸ ਦੇ ਵਿੱਚ ਮੋਇਸਚਰ ਆ ਜਾਊਗਾ, ਫਿਰ ਇਹਨਾਂ ਨੂੰ ਟਾਈਮ ਲੱਗੂਗਾ, ਫਿਰ ਕਿਤੇ ਜਾ ਕੇ ਫਸਲ ਇਹਨਾਂ ਦੀ ਵਿਕੂਗੀ। ਤਾਂ ਇਹ ਕਿਸਾਨਾਂ ਨੂੰ ਪਰੇਸ਼ਾਨੀ ਆਉਂਦੀ ਹੈ। ਕਿਸਾਨ ਮੌਜੂਦ ਹੈ।
ਖੁੱਲੇ ਅਸਮਾਨ 'ਚ ਤੇਜ਼ ਹਵਾਵਾਂ ਚੱਲਦੀਆਂ ਚੱਲਦੀ ਹੈ ਜਦੋਂ ਮੀਂਹ ਪੈ ਗਿਆ ਤਾਂ ਫਿਰ ਦੁਆਰ ਤੋਂ ਤੁਹਾਨੂੰ ਲਾਉਣਾ ਪੈਂਦਾ ਜੀ, ਫਿਰ ਦੁਬਾਰ ਤੋਂ ਤੱਪੜ ਸੁੱਟ ਕੇ ਕੱਜਣੀ ਪੈਂਦੀ ਹੈ, ਤਰਪਾਲਾਂ ਪਾ ਫਿਰ ਉਹਨਾਂ ਟਾਈਮ ਵੇਟ ਕਰਨਾ ਪੈਂਦਾ, 2 ਦਿਨ ਕਰੀਏ 3 ਦਿਨ ਕਰੀਏ, ਕਰਨਾ ਪੈਂਦਾ। ਜੀ ਕਿਹੜੀ ਮੰਡੀ ਹੈ ਇਹ ਆਪਣੀ ਫਿਰੋਜ਼ਪੁਰ ਸਿਟੀ। ਮੰਡੀ ਦੇ ਵਿੱਚ ਕਿੰਨੀ ਕੁ ਫਸਲ ਆ ਗਈ ਹੋਈ ਹੈ? ਫਸਲ ਤਾਂ ਠੀਕ ਆਈ ਹੈ, ਮਤਲਬ ਉਹਦਾ ਦੀ ਕੋਈ ਪਰੇਸ਼ਾਨੀ ਨਹੀਂ ਹੈ। ਬਾਕੀ ਲਿਫਟਿੰਗ ਦੀ ਹੈ ਥੋੜੀ ਕੁ, ਮਤਲਬ ਕੱਲ ਸ਼ੁਰੂ ਹੋਈ ਲਿਫਟਿੰਗ, ਤੇ ਬਾਕੀ ਦੇਖੋ ਅੱਜ ਗੱਡੀਆਂ ਮਿਲਣ ਲਿਫਟਿੰਗ ਹੋਏਗੀ। ਮੌਸਮ ਕਿਵੇਂ ਦਾ ਹੈ? ਮੌਸਮ ਦਾ ਬਦਲਵਾਈ ਬਣਦੀ ਹੈ ਜੀ, ਚਿੰਤਾ ਹੋ ਜਾਂਦੀ ਹੈ? ਚਿੰਤਾ ਤਾਂ ਪੂਰੀ ਬਣਦੀ ਜੀ, ਬਹੁਤ ਜ਼ਿਆਦਾ ਚਿੰਤਾ ਹੁੰਦੀ ਹੈ। ਖੁੱਲੇ ਅਸਮਾਨ ਦੇ ਵਿੱਚ ਵੀ ਫਸਲ ਪਈ ਹੋਈ ਹੈ। ਬਿਲਕੁਲ ਬਿਲਕੁਲ ਜੀ, ਖੁੱਲੇ ਅਸਮਾਨ ਦੇ ਵਿੱਚ ਤਾਂ ਇਹ ਨਾ ਜਦੋਂ ਬਾਰਿਸ਼ ਹੁੰਦੀ ਫਿਰ ਦੇਖੋ ਕਿਸਾਨ ਦੀ ਫਸਲ ਏ ਤੇ ਪੁੱਤਾਂ ਵਾਂਗੂ ਪਾਲੀ ਹੁੰਦੀ ਏ, ਤੇ ਜਦੋਂ ਮੰਡੀ ਦੇ ਵਿੱਚ ਆਉਂਦੇ ਅਸੀਂ ਤਾਂ ਕਹੀਦਾ ਮੌਸਮ ਸਾਫ਼ ਹੋਵੇ ਤੇ ਚਲੋ ਆਪਦਾ ਟਾਈਮ ਸਿਰ ਘਰ ਜਾਏ। ਤਾਂ ਪੂਰੀ ਮੰਡੀ ਭਰੀ ਹੋਈ ਹੈ? ਹਾਂਜੀ ਹਾਂਜੀ, ਪੂਰੀ ਭਰੀ। ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਪਿੱਪਲ ਹੈ। ਸਰ ਇਹ ਕਿਹੜੀ ਮੰਡੀ ਹੈ ਔਰ ਇਸ ਟਾਈਮ ਮੰਡੀ ਦੇ ਵਿੱਚ ਫਸਲ ਕਿੰਨੀ ਕੁ ਆ ਚੁੱਕੀ ਹੋਈ ਹੈ? ਇਹ ਜੀ ਫਿਰੋਜ਼ਪੁਰ ਸਿਟੀ ਮੰਡੀ ਹੈ ਜੀ। ਫਸਲ ਤਾਂ ਬਹੁਤ ਮੰਡੀ ਪੂਰੀ ਨੱਕੋ ਨੱਕ ਭਰੀ ਪਈ ਹੈ, ਕੋਈ ਖਾਸ ਪ੍ਰਬੰਧ ਨਹੀਂ ਹੈਗਾ। ਡਰਾਮਿਆਂ ਵਾਲੀ ਸਰਕਾਰ, ਭੰਡਾਂ ਦੀ ਸਰਕਾਰ ਦਾ ਕੋਈ ਇੰਤਜ਼ਾਮ ਨਹੀਂ ਹੈਗਾ ਇੱਥੇ। ਕੀ ਦਿੱਕਤ ਕੀ ਆ ਰਹੀ ਹੈ? ਇੱਕ ਤਾਂ ਬਸ ਆ ਭਰਿਆ ਪਿਆ ਮਾਲ ਮੂਲ ਤਾਂ ਭਰਿਆ ਗਿਆ, ਤਕਰੀਬਨ ਸਾਰਾ ਭਰਿਆ ਪਿਆ ਚੱਲਿਆ। ਜਿਵੇਂ ਦਾ ਤਲਾਤ ਲਾ ਕੇ ਲਾਈ ਜਾਂਦੇ ਨੇ, ਚੌਧਰੀਆਂ ਦੇ ਭਾਅ ਦਾ ਜਾਂ ਅੜਤੀਆਂ ਦੇ ਭਾਅ ਦਾ ਵਾਸਤੇ ਮਾਲੀਆਂ ਤਲਾਤ ਲਾ ਕੇ ਲਾਈ ਜਾਂਦੇ ਅਗਲੇ ਦਿਨ। ਲਿਫਟਿੰਗ ਨਹੀਂ ਹੋ ਰਹੀ? ਲਿਫਟਾਂ ਘੱਟ ਹੀ ਹੋ ਰਹੀ ਜੀ, ਮਾੜੀ ਮੋਟੀ 1-2 ਗੱਡੀਆਂ ਸ਼ੁਰੂ ਹੋਈਆਂ ਨੇ, ਜਿਹੜਾ ਕੋਈ ਖਾਸ ਨਹੀਂ ਹੋਈਆਂ ਜੇ। ਲਿਫਟਿੰਗ ਦੇ ਵਿੱਚ ਦਿੱਕਤ ਆ ਰਹੀ ਹੈ? ਦਿੱਕਤ ਆ ਰਹੀ ਜੀ, ਬਾਕੀ ਮੰਡੀ ਪੂਰੀ ਭਰੀ ਵੀ ਹੈ? ਪੂਰੀ ਭਰੀ ਪਈ ਮੈਂ ਨੱਕੋ ਨੱਕ ਹੋਈ ਸੀ ਤੁਲ ਕੇ ਮਾਲ। ਮੌਸਮ ਕਿਵੇਂ ਦਾ ਬਣਿਆ ਹੋਇਆ? ਮੌਸਮ ਤਾਂ ਖਰਾਬ ਹੀ ਹੈ ਜੀ, ਜੇ ਮੀਂਹ ਆ ਗਿਆ ਤਾਂ ਪੱਲੇ ਨਹੀਂ ਕੱਖ ਰਹਿਣਾ, ਸਭ ਖਤਮ ਹੋ ਜਾਣੀ ਕਹਾਣੀ। ਮੌਸਮ ਖਰਾਬ ਜੇ ਹੋ ਗਿਆ ਤਾਂ ਮੀਂਹ ਆ ਗਿਆ ਤਾਂ ਕੰਮ ਖਰਾਬ ਹੀ ਹੋਣਾ। ਕੋਈ ਚੰਗਾ ਕੰਮ ਨਹੀਂ ਲੱਗਦਾ ਜਿਵੇਂ ਸਰਕਾਰ ਦਾ ਜਾਂ ਪਰਮਾਤਮਾ ਦਾ, ਸਮਝ ਲਓ। ਕੀ ਨਾਮ ਹੈ ਤੁਹਾਡਾ? ਜਸਮੇਲ ਸਿੰਘ। ਇਹ ਪਰੇਸ਼ਾਨੀ ਜਿਹੜੀ ਇਹਨਾਂ ਨੂੰ ਝੱਲਣੀ ਪੈਂਦੀ ਹੈਗੀ ਹੈ ਕਿ ਹੁਣ ਤਾਂ ਫਸਲ ਲੈ ਕੇ ਆਏ ਆ, ਜਿਨ੍ਹਾਂ ਦੀ ਫਸਲ ਵਿਕ ਜੇ ਤੇ ਟਾਈਮ ਸਿਰ ਘਰੇ ਚੱਲ ਜਾਣਗੇ। ਜੇ ਫਸਲ ਨਹੀਂ ਵਿਕਦੀ ਤਾਂ ਫਿਰ ਮੌਸਮ ਉੱਤੋਂ ਮਾਰ ਹੈਗੀ ਆ। ਜੇ ਮੀਂਹ ਪੈ ਜਾਂਦਾ ਹੈ ਤਾਂ ਫਿਰ ਇਹਨਾਂ ਦੇ ਫਸਲ ਦੇ ਵਿੱਚ ਮੋਇਸਚਰ ਆਊਗਾ, ਫਿਰ ਉਹਨੂੰ ਸੁਕਾਉਣਗੇ, ਫਿਰ ਇਹਨਾਂ ਨੂੰ ਇੱਥੇ ਬੈਠਣਾ ਪਊਗਾ। ਇਹ ਇਹਨਾਂ ਦਾ ਕਹਿਣਾ ਕਿ ਪਰੇਸ਼ਾਨੀ ਹੈ ਔਰ ਲਿਫਟਿੰਗ ਦੇ ਵਿੱਚ ਤੇਜ਼ੀ ਆਣੀ ਚਾਹੀਦੀ ਹੈਗੀ ਹੈ। ਲਿਫਟਿੰਗ ਦੇ ਵਿੱਚ ਤੇਜ਼ੀ ਜਿਹੜੀ ਹੈ ਉਹ ਨਹੀਂ ਹੈਗੀ ਹੈ, ਕਿਸਾਨਾਂ ਦਾ ਕਹਿਣਾ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, ਜਗਬਾਨੀ ਟੀਵੀ, ਫਿਰੋਜ਼ਪੁਰ।